अफसोस यह है कि लीडर वादे बहुत करते ने पर लीडर नू अपना कीता होया वादा याद कित्थे रहिंदा है। पर आम बंदे ले पापी पेट का सवाल हो जाता है ते पापी पेट लई बहुत कुछ करना पैंदा है, पापी पेट लई बहुत कुछ करना पैंदा है। ती बत्ती नवां शहर देख रहे हो, मैं दिनेश्वरी दोस्तों नाल दी नाल स्क्रीन ते जिहड़ियां तुसीं तस्वीरां देख रहे हो वो इस बच्ची दीआं हन। बच्ची जदों अपनी कलाकारी पेश कर रही है ते असीं गाना जिहड़ा उहदे नाल दी नाल सुन रहे हैं कि नसीब साडे लिखे रब ने कच्ची पेंशन नाल। पर जिहड़ा रब आ, रब हर बंदे दी किस्मत इक्को जिही लिखदा। अफसोस वाली गल फिर उही है कि लीडर बहुत अमीर हो रहे आ, लीडरां दे जिहड़े दोस्त आ बहुत अमीर हो रहे आ, लेकिन इह बच्ची जिन्हों देख के मन भावक हो रहा कि छोटी जी उम्र भी अपने परिवार का ढिड पाल रही है, इन्हां बारे सोचण वाला कोई भी नहीं है। डिस्क्रिमिनेशन हो जाता है क्यों, क्योंकि जे किसी लीडर की कुड़ी होंगी तो किसी वड्डे स्कूल च पढ़ती होंगी। अज ये बच्ची जिहड़ी अपने कला दे जौहर आ बिना किसी सेफ्टी पैरामीटर तो दिखा रही है। जे थले डिग जाती है तो इंटरलॉक है, सट लग जाती है तो जिम्मेवार कौन आ, और बच्ची लई फर्स्ट एड भी नहीं है। ये अपने कला दे जौहर दिखा रहे, लेकिन इत्थे फर्स्ट एड भी कोई भी मौके पर मौजूद नहीं है। पर फिर भी मैं बच्ची की कलाकारी की तारीफ करूँगा। बिल्कुल मेरे पिछे ठेका है सामने, और इस समय लोग ठेके दियाँ शराब दियाँ बोतलों नूं भुल के बच्ची की कलाकारी देख रहे आ, उहदा हुनर देख रहे आ। नशा शायद ठेके की शराब च इन्ना नहीं होना जिन्हें इस बच्ची की कलाकारी नूं देख के अखां विच चमक आ गई है, नशा आ गया कि यार मेहनत करके बंदा कुछ भी अचीव कर सकता है। 5 तों 6 साल की लड़की की उम्र है, लेकिन फिर भी जो यदि कलाकारी यदा हुनर है उन्होंने देख के लगता कि बहुत ज़्यादा एक्सपर्ट आ। साल बद्धी भी प्रैक्टिस करने तो बाद इन्नी इन्ना जो बैलेंस आ रोप से नहीं बनता, वो जो थ्रेड है उत्ते नहीं बनता, तो बच्ची रोप से बहुत अच्छा अपना बैलेंस बना चुकी है। और तुम नाल दी नाल तस्वीर देख रहे हो कि किमें एक टायर के भी पै के उन्होंने रोटेट कर रही है, प्लेट के भी गोडे रख के किमें अगे बढ़ती जा रही है। तो यह डेडीकेशन है, इस बच्ची की डेडीकेशन है जिदे आधार पर यह बच्ची अपनी कला के जौहर दिखा रही है। पर नाल दी नाल मैं जिहड़ी इत्थे जिन्नी भी संगत खड़ी है उन्हां दी तारीफ करूँगा कि बच्चे दे हुनर नूं देख के जिन्ना भी तिल फुल कोई दे सकदा है, हर एक ने अपनी पॉकेट विच्चों बिना सोचे समझे बच्चे दे टैलेंट नूं सलाम कीता है, तां जो इन्हां लई तां ही रोज़गार है, रोटी रोजी है, जो कुछ भी इकट्ठा करके लैके जा सकन, अपने अपना जिहड़ा घर बार नूं चला सकन। तां मैं आम जनता की शलाघा करदा, लीडरां नूं शायद हैलीकाप्टरां च बैठ के 3-3 करोड़ दी गड्डियां च बैठ के इदां दे बच्चे नज़र नहीं आते, लेकिन जिहड़ी आम जनता खड़ी है वो एक दूजे का सहारा बनती है। कित ना कि खुशी भी सी कि बच्ची टैलेंट दिखा रही है, पर कित ना कि अख में एक मायूसी सी, एक मॉइस्चर सी, एक हंझू भी सीगा कि यार ये साढ़े बच्चे के हालात की है, ये वक्री आ बाकियों नालों क्योंकि टैलेंट है, लेकिन वक्री नहीं है। इनू भी सकूल मिलना चाहिए, इन को भी अच्छे कपड़े होने चाहिए आ, जे अपनी कला का जोर दिखा रही है ये को भी सेफ्टी पैरामीटर्स होने चाहिए आ, ये चेहरे पर भी खुशी होनी चाहिए है। मेरा मन तो इनू देख के भावुक होया, मैनू तो ये अपनी बेटी नज़र आई है, लेकिन मैं जिन्ना कर सकता उन्ना ही कर सकता, उस तो बधेरा तो लीडर का फर्ज है। तो यह बच्ची भी प्यारी है, इनू भी ये भी स्कूल जाए, ये भी बड़ी हो के अपने ये जिहड़ा टैलेंट है ये किसी वड्डे प्लेटफॉर्म पर भी दिखा सकती है। तुरे जाते लोग तो रोक के देख रहे, लेकिन ये को स्टेज नहीं है, ये को स्टेज होनी चाहिए, वो सारिया चीज़ा सरकार प्रेजेंट कर सकदियां। भाई थोड़े चो कोई कुछ कहना चाहूगा अंकल ठेके सामने? बस ठीक है जी, हम जो सरकार ने तो करना कुछ नहीं गा, ये सोचना चाहिए कुछ। पर ठेके दे सामने अज इस टाइम ध्यान किसका? ठेके दे नहीं सारे ध्यान कुड़ी दा लिया, एक हंजू नहीं निकलते बंदे दे, बाकी तो ठीक है सब। जिवें वो गीत चलता सी नसीब साडे लिखे रब ने कच्ची पेंसिल नाल, बस इदां ही आ जी। फिर हुण क्या करूं, ढेड़िया है पेटिया, जे सरकार सोचण कुछ करन तां फिर सब कुछ ठीक ना हो जावे। पर कोई नहीं सोचता, पर एक हैरानी सी कि बच्ची देखो इतने इंटरलॉक आ, सड़क चलती है, माड़ा जहा भी हादसा हो बच्ची की जान तो बन सकती है, बन सकती है बिल्कुल। देखा कि खड़ खड़ के लोग मतलब कोई कार वाला, कोई स्कूटर वाला, कोई मतलब दुख से लोगों के मन च हमदर्दी है, हमदर्दी करके देख जाते, चाहे किसी तो 10 चाहे 5 जो भी मतलब ये सच्चे दिलों दे के गए आ। एक सिर्फ लड़की की कला हुनर हुनर का मुल कला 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 दा मुल पाया। देखो की बच्ची है, 5-6 साल की बच्ची है, और उन्हें देख के सब नू अपनी लग रही सी। बिल्कुल जी बिल्कुल, ये साढ़े उत्थे पहला जो आए ना साढ़े गए आ,
ਇਹ ਬੱਚੀ ਕਹਿੰਦੀ ਵੀ ਮੈਂ ਬਾਥਰੂਮ ਕਰਨ ਜਾਣਾ। ਅੱਛਾ। ਉਹ ਸਾਡੇ ਉੱਥੇ ਬੰਦਾ ਆਇਆ, ਮੈਂ ਉਹਨੂੰ ਕਿਹਾ ਵੀ ਚੱਲ ਬਾਥਰੂਮ ਕਰਾ, ਇਹਨੂੰ ਬਾਥਰੂਮ 'ਚ ਭੇਜਿਆ, ਬੱਚੀ ਬਾਥਰੂਮ ਕਰਕੇ ਆਈ, ਉੱਧਰ ਜਗ੍ਹਾ ਘੱਟ ਕਰਕੇ ਫਿਰ ਇੱਧਰ ਆਉਣਾ ਪਿਆ। ਅੱਛਾ, ਤੇ ਨਹੀਂ ਤਾਂ ਪਹਿਲਾਂ ਉੱਧਰ ਇਹਨਾਂ ਨੇ ਸਟੇਜ ਲਗਾਉਣਾ ਸੀ। ਹਾਂ, ਜੀ ਐਨ ਦੇ ਮੋਰੇ ਲਗਾਉਣ ਲੱਗੇ ਸੀ। ਓਕੇ ਓਕੇ, ਠੀਕ ਹੈ। ਚਲੋ ਫਿਰ ਵੀ ਇਹਨਾਂ ਦਾ ਤਿਲ ਫੁੱਲ ਬਣ ਗਏ। ਧੰਨਵਾਦ। ਠੀਕ ਹੈ ਜੀ। ਤਾਂ ਇਹ ਤੁਹਾਨੂੰ ਜੀ ਐਨ ਦੇ ਉਹ ਸਾਹਮਣੇ ਉਹ ਤਸਵੀਰਾਂ ਅਸੀਂ ਦਿਖਾ ਰਹੇ ਸੀਗੇ, ਨਾਲ ਦੀ ਨਾਲ ਬੱਚੀ ਦਾ ਟੈਲੈਂਟ ਵੀ ਤੁਹਾਨੂੰ ਦਿਖਾਇਆ। ਕੁਛ ਬੋਲਣਾ? ਗੋਲ ਗੱਪੋ ਸੇ ਜ਼ਿਆਦਾ ਕਰ ਪਰਫਾਰਮੈਂਸ ਅੱਛੀ ਥੀ ਨਾ। ਇਹ ਬੰਦਾ ਗੋਲ ਗੱਪੇ ਦੀ ਰੇਹੜੀ ਲਾਉਂਦਾ, ਲੇਕਿਨ ਇਹਦੇ ਗੋਲ ਗੱਪੇ ਕਰਾ ਰਹੇ ਹੁੰਦੇ, ਪਰ ਇਹਦੇ ਗੋਲ ਗੱਪੇ ਨਾਲ ਵੀ ਜ਼ਿਆਦਾ ਕਰਾਰੀ ਪਰਫਾਰਮੈਂਸ ਸੀ। ਹਾਂਜੀ ਹਾਂਜੀ, ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ ਕੀਤਾ ਜੀ। ਬੱਚੀ ਨੂੰ ਮਤਲਬ ਆਪਾਂ ਤਾਂ ਉਹ ਗੱਲ ਕਰ ਰਹੇ ਕਿ ਬੱਚੇ 'ਚ ਟੈਲੈਂਟ ਹੈ, ਲੇਕਿਨ ਇਹਨਾਂ ਨੂੰ ਇੱਕ ਅੱਛਾ ਪਲੇਟਫਾਰਮ ਮਿਲਣਾ ਚਾਹੀਦਾ ਜਿੱਥੇ ਇਹਨਾਂ ਦੀ ਸੇਫਟੀ ਵੀ ਹੋਵੇ, ਇਹ ਅੱਗੇ ਵੀ ਵੱਧ ਸਕਣ, ਆਪਣਾ ਟੈਲੈਂਟ ਪੂਰੀ ਦੁਨੀਆ 'ਚ ਦਿਖਾ ਸਕਣ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ। ਕਿ ਉਹ ਸਾਰੇ ਲੋਕ ਇਹੀ ਸੋਚਦੇ ਜੀ, ਮਤਲਬ ਵਧੀਆ ਗਰੀਬ ਬੰਦਾ ਮਾਰ ਖਾਂਦਾ, ਜਦੋਂ ਸਾਰੀ ਗਰੀਬ ਬੰਦਾ ਨਾ ਕੁਛ ਵੀ ਨਹੀਂ ਕਰ ਪਾਉਂਦਾ, ਟੈਲੈਂਟ ਵਧੀਆ ਹੁੰਦਾ ਉਹਦੇ ਕੋਲ, ਕਿਉਂ ਮਰਦਾ ਉਹ? ਕਿਉਂਕਿ ਉਹਦੇ ਕੋਲ ਪਲੈਟ ਹੁੰਦਾ ਨਹੀਂ ਕੋਈ ਅੱਗੇ ਜਾਣ ਲਈ। ਕਿ ਇਹਦਾ ਹੱਲ ਹੋਣਾ ਚਾਹੀਦਾ, ਸਾਡੇ ਅਸੀਂ ਮਿਡਲ ਕਲਾਸ ਬੰਦੇ ਆ, ਇਹਦਾ ਕੋਈ ਹੱਲ ਹੋਣਾ ਚਾਹੀਦਾ? ਸਾਡੇ ਕੋਲ ਟੈਲੈਂਟ ਆ, ਕੋਈ ਉੱਪਰ ਚੱਕਣ ਵਾਲਾ ਤਾਂ ਹੋਵੇ, ਸਾਡਾ ਟੈਲੈਂਟ ਦਬਾ ਦਿੰਦੇ ਆ। ਹੁਣ ਮੈਂ 6 ਫੁੱਟ ਦਾ ਬੰਦਾ, ਪੁਲਿਸ 'ਚ ਭਰਤੀ ਨਹੀਂ ਹੋ ਸਕਦਾ ਜੀ? ਬਿਲਕੁਲ ਬਿਲਕੁਲ ਭਾਜੀ, ਮੈਨੂੰ ਉਹਨਾਂ ਨੇ ਇਨਕੋਰ ਕਰਤਾ, ਕਿਉਂਕਿ ਮੈਂ ਕੁਛ ਦਿੱਤਾ ਨਹੀਂ। ਹੁਣ ਕਹਿੰਦੇ ਚੱਲ ਵੇ ਤੂੰ ਅਨਫਿਟ ਹੈ, ਦੱਸੋ ਮੇਰੇ 'ਚ ਕੀ ਕਮੀ ਆ, 6 ਫੁੱਟ 2 ਇੰਚ ਮੇਰਾ ਕੱਦ ਆ। ਅੱਛਾ, ਜਿਹਦੇ 'ਚ ਦੇਸ਼ ਸੇਵਾ ਦੀ ਭਾਵਨਾ ਹੁੰਦੀ ਆ, ਉਹ ਕਿਤੇ ਨਾ ਕਿਤੇ ਇਗਨੋਰ ਰਹਿ ਜਾਂਦੇ। ਆਪਾਂ ਥੂਰੀ ਸਾਹਿਬ ਗਏ ਸੀਗੇ ਭਰਤੀ ਹੋਣ, ਸਾਨੂੰ ਇਸ ਵਜ੍ਹਾ ਨਾਲ ਕਰ ਦਿੱਤਾ ਵੀ ਤੁਸੀਂ ਅਨਫਿਟ ਆ। ਅਨਫਿਟ ਕਿਸ ਵਜ੍ਹਾ? ਤੁਸੀਂ ਹੁਣ ਦੇਖ ਲਓ ਵੀ ਅਨਫਿਟ ਕਰ ਲਈ ਅਸੀਂ, ਵਿਆਹ ਕਰਾ ਲਿਆ ਤਾਂ ਅਨਫਿਟ ਹੋ ਗਏ, ਜਾਂ ਫਿਰ ਚੜਾਵਾ ਨਹੀਂ ਚੜਿਆ? ਚੜਾਵਾ ਨਹੀਂ ਚੜਿਆ, ਗੱਲ ਤਾਂ ਉਹੀ ਆ, ਚੜਾਵਾ ਚੜ ਜਾਂਦਾ ਫਿਰ ਤਾਂ ਇਹੀ ਗੱਲ ਯਾਰ ਆਪਣੀ ਸੇਮ ਆ ਭਾਜੀ, ਇਹੀ ਗੱਲ ਸੇਮ ਆ ਵੀਰ। ਮੈਂ ਵੀ 2016 ਦੇ ਵਿੱਚ ਭਰਤੀ ਹੋਣ ਨੂੰ ਫਾਰਮ ਭਰੇ ਸੀਗੇ, ਉੱਥੋਂ ਕੀ ਕੀਤਾ ਸੀਗਾ, 5 ਫੁੱਟ 7 ਇੰਚ ਮੰਗਿਆ ਸੀਗਾ, 5 ਫੁੱਟ 7 ਇੰਚ ਪੂਰਾ ਆਇਆ ਪ੍ਰੋਪਰਲੀ, ਭਾਵੇਂ ਹੁਣ ਵੀ ਦੇਖ ਲਓ ਤੁਸੀਂ, ਪਰ ਫਿਰ ਵੀ ਉਹਨਾਂ ਨੇ ਪਤਾ ਨਹੀਂ ਕਿਉਂ ਕੱਢਿਆ। ਮੈਨੂੰ ਤਾਂ ਨਾਪਿਆ ਵੀ ਹੈ ਨਹੀਂ, ਕਹਿੰਦਾ ਤੂੰ ਤਾਂ ਯਾਰ ਉਹ ਸਾਡੇ ਮੀਟਰ ਤੋਂ ਉੱਪਰ ਹੀ ਚਲ ਗਿਆ। ਸੇਵਾ ਚਾਹੀਦੀ ਹੈ। ਪਰ ਜੇ ਆਪਾਂ ਬੱਚੀ ਦੀ ਗੱਲ ਕਰੀਏ ਜੀ, ਫਸਟ ਏਡ ਨਹੀਂ ਸੀ, ਫਿਰ ਵੀ ਦੇਖੋ ਬੱਚੇ ਅੰਦਰ ਕਲਾ ਯਾਰ, ਉੱਤੇ ਰੱਸੀ ਦੇ ਤੁਰ ਰਹੀ ਸੀ, ਮੈਨੂੰ ਆਪਣੀ ਹੈ ਨਾ ਬੇਟੀ ਆ ਮੇਰੀ 15-16 ਸਾਲ ਦੀ, ਮੈਨੂੰ ਉਹ ਯਾਦ ਆ ਗਈ ਵੀ ਮੈਂ ਉਹਨੂੰ ਨਾ ਚੁੱਕ ਕੇ ਜਦੋਂ ਖੜਾਉਂਦਾ ਹੁੰਦਾ ਸੀਗਾ, ਮੈਂ ਉਹਨੂੰ ਥੱਲੇ ਡਿੱਗਣ ਤੋਂ ਰੋਕਦਾ ਸੀਗਾ ਵੀ ਇੱਦਾਂ ਉੱਪਰ ਕੀਤੀ ਡਿੱਗੇ ਨਾ, ਉਹ ਇਕੱਲੀ ਉੱਤੇ ਤੁਰਦੀ, ਮੈਨੂੰ ਇੱਦਾਂ ਲੱਗੇ ਵੀ ਕਦੇ ਡਿੱਗ ਨਾ ਜਾ। ਇੱਕ ਮਨ 'ਚ ਹੌਕਾ ਜਿਹਾ ਤਾਂ ਆਉਂਦਾ ਸੀ, ਹੌਕਾ ਪੂਰੀ ਸਾਹਿਬ ਅੱਖਾਂ 'ਚ ਅੱਖਾਂ ਭਰੀਆਂ, ਅੱਖਾਂ ਕੀ ਛੱਡੋ, ਉਹ ਇੱਦਾਂ ਨਾ ਸਰੀਰ ਹੋ ਜਾਗਿਆ ਸੀਗਾ ਇੱਦਾਂ ਵੀ ਡਿੱਗ ਨਾ ਜਾਵੇ ਕਿਤੇ ਯਾਰ, ਸੱਟ ਨਾ ਲੱਗ ਜਾਵੇ। ਹਮਦਰਦੀ ਜਿਹੀ ਉੱਠਦੀ ਸੀਗੀ ਮਨ 'ਚ, ਪਿਆਰ ਸੀਗੇ, ਬੱਚੀ ਠੀਕ ਰਹੇ, ਅੱਛੀ ਪਰਫਾਰਮੈਂਸ ਦੇ ਦੇਵੇ। 150-150 ਰੁਪਏ ਨਾਲ ਕੁਛ ਨਹੀਂ ਫਰਕ ਪੈਣਾ, ਅਸੀਂ ਦੇ ਦਿੱਤਾ ਜੋ ਸਾਡੇ ਤਿਲ ਫੁਰ ਸਰਿਆ, ਪਰ ਉਹ ਇਹ ਜੋ ਇਹ ਬੱਚੀ ਕਰ ਰਹੀ ਸੀ ਇਹਨੂੰ ਨਾ ਵਧੀਆ ਤਰੀਕਾ ਮਿਲ ਜਾਂਦਾ, ਇਹਦਾ ਸਾਰੇ ਫੈਮਿਲੀ ਵਧੀਆ ਹੋ ਜਾਣੀ ਸੀ, ਪਰ ਸਾਡੀਆਂ ਸਰਕਾਰਾਂ ਬੇਵਕੂਫ ਆ ਜਾਂ ਜੋ ਵੀ ਰੱਖ ਲਓ। ਜਿਵੇਂ ਤੁਸੀਂ ਕਹਿੰਦੇ ਉੱਥੇ ਵੀ ਫਿਰ ਪੱਖਪਾਤ ਹੋ ਜਾਂਦਾ, ਫਰਾਨੇ ਲੀਡਰ ਦੀ ਸਿਫਾਰਿਸ਼ ਹੈ ਕਿ ਇਹ ਬੱਚੇ ਨੂੰ ਅੱਗੇ ਕਰ ਦਿਓ। ਸਾਡੇ ਹੋਇਆ ਅਸੀਂ ਪੁਲਿਸ 'ਚ ਭਰਤੀ ਹੋਣ ਗਏ, ਅਸੀਂ ਜਦੋਂ ਭਰਤੀ ਹੋਣ ਗਏ ਤਾਂ ਉਹਨਾਂ ਨੇ ਇਹ ਅਨਫਿਟ ਕਰ ਦਿੱਤਾ ਵੀ ਇਹ ਬੰਦਾ ਉਹ ਨਹੀਂ ਹੋ ਸਕਦਾ। ਅਤੇ ਉਹੀ ਜਿਵੇਂ ਹੁਣ ਬੱਚੀ ਨੂੰ ਅਥਲੈਟਿਕਸ ਵਿੱਚ ਪਾਇਆ ਜਾਵੇ, ਜਦੋਂ ਉਹਦੇ ਬੈਲੈਂਸ ਕਰ ਸਕਦੀ ਆ, ਆਪਣਾ ਆਪਣੇ ਆਪ ਨੂੰ ਕੈਰੀ ਕਰ ਸਕਦੀ, ਤਾਂ ਬੱਚੀ ਅੱਗੇ ਜਾ ਸਕਦੀ ਆ। ਇੱਦਾਂ ਹੀ ਆ, ਅਸੀਂ ਜਦੋਂ ਭਰਤੀ ਹੋਣ ਗਏ ਕਹਿੰਦੇ ਤਾਂ ਨਹੀਂ ਕੱਦ ਨਹੀਂ ਆਪਣਾ ਇੱਧਰ ਆ ਜਾਓ, ਉਸ ਤੋਂ ਬਾਅਦ ਕਹਿਤਾ ਜੀ ਅਨਫਿਟ ਹੈ ਜੀ ਤੁਸੀਂ ਤਾਂ ਜੀ। ਜੀ ਅਨਫਿਟ ਦਾ ਮਤਲਬ ਇਹ ਹੋ ਗਿਆ, ਉਹ ਕਹਿੰਦੇ 56 ਕਿਲੋ ਭਾਰ ਚਾਹੀਦਾ, ਸਾਡਾ ਹੁਣ 78 ਕਿਲੋ ਦੇਗਾ, ਜਾਂ ਹੁਣ ਦੇਖ ਲਓ ਪੁਲਿਸ ਦੇਖ ਲਓ ਐਡੇ ਐਡੇ ਢਿੱਡ ਕੱਢ ਕੇ ਘੁੰਮਦੀ ਆ ਜੀ। ਜਿਵੇਂ ਸਰ ਪੈਸੇ ਦੀ ਕਮੀ ਆ, ਜਿਵੇਂ ਭਾਜੀ ਨੇ ਕਿਹਾ ਮੈਨੂੰ ਗੱਲ ਬੜੀ ਅੱਛੀ ਲੱਗੀ, ਉਹਨੂੰ ਦੇਖ ਕੇ ਆਪਣੀ ਬੇਟੀ ਯਾਦ ਹੈਗੀ, ਜਿਹਨਾਂ ਦੇ ਧੀਆਂ ਆ ਉਹੀ ਸਮਝ ਸਕਦੇ ਆ, ਔਰ ਧੀਆਂ ਸਿਰ ਦਾ ਤਾਜ ਆ, ਤਾਂ ਧੀਆਂ ਨੂੰ ਪੜ੍ਹਾਈ ਦਾ ਮੌਕਾ ਜ਼ਰੂਰ ਦਿਓ, ਜੇ ਉਹਨਾਂ ਨੂੰ ਤੁਸੀਂ ਪੜ੍ਹਾ ਲਿਆ ਤਾਂ ਸਮਝ ਲਓ ਸਭ ਕੁਝ ਦਿੱਤਾ। ਮੈਂ ਉਹੀ ਦੇਖਦਾ ਸੀਗਾ, ਮੈਂ ਕਿਹਾ ਮੈਂ ਆਪਣੀ ਬੇਟੀ ਨੂੰ ਜ਼ਿਆਦਾ ਉੱਪਰ ਚੱਕਦਾ ਤਾਂ ਕਦੇ ਥੱਲੇ ਨਾ ਡਿੱਗ ਜਾਵੇ, ਉਹ ਇਕੱਲੀ ਵਿਚਾਰੀ ਹੈ ਨਾ ਤੁਰਦੀ ਸੀ ਜਦੋਂ, ਮੈਨੂੰ ਉਹ ਯਾਦ ਆ ਗਿਆ, ਮੈਂ ਕਿਹਾ ਯਾਰ ਡਿੱਗ ਨਾ, ਡਰ ਹੁੰਦਾ ਹੈ ਵੀ ਕਿਤੇ ਨੀਚੇ ਨਾ ਡਿੱਗ ਜਾਵੇ, ਪਰ ਉਹ ਤਾਂ ਫਿਰ ਵੀ ਇੱਕ ਆਣਾ ਕਹਿ ਦਈਏ ਆਪਾਂ 2 ਇੰਚ ਰੱਸੀ ਦੇ ਉੱਤੇ ਸਰ ਦੇ ਕੇ ਮਦਦ ਕਰਦਾ ਸੀ ਬਸ, ਪਰ ਤੁਹਾਡੇ ਸਾਡੇ ਵਰਗੇ ਇਹਨਾਂ ਨੂੰ ਹੋਰ ਮਿਲ ਜਾਣੇ ਆ, ਇਹਨਾਂ ਦਾ ਤੋਰੀ ਫੁਲਕਾ ਚੱਲਿਆ ਲੈਣਾ, ਲੇਕਿਨ ਬੱਚੇ ਦਾ ਫਿਊਚਰ ਜਿਹੜਾ ਉਹ ਗਰਦਿਸ਼ 'ਚ ਆ, ਵਿੱਚ ਇਹ ਬਸ ਵੱਡੀ ਗੱਲ ਇਹ ਆ। ਤਾਂ ਤੁਸੀਂ ਦੇਖਿਆ ਕਿ ਸਾਡੀ ਆਮ ਜਨਤਾ ਇਹ ਲੀਡਰਾਂ ਨਾਲੋਂ ਵੱਧ ਜਿਹੜੀ ਹਮਦਰਦੀ ਰੱਖਦੀ ਹੈ, ਇਹ ਆਮ ਜਨਤਾ ਜਿਹੜੀ ਲੀਡਰਾਂ ਨਾਲੋਂ ਵੱਧ ਦੂਜੇ ਬਾਰੇ ਸੋਚਦੀ ਹੈ, ਜੇਬ 'ਚ 100 ਰੁਪਇਆ ਤਾਂ ਕਹਿੰਦੇ ਚੱਲ 50 ਇਹਨੂੰ ਦੇ ਦਿਓ ਯਾਰ, ਇਹ ਅੱਜ ਦੀ ਰੋਟੀ ਖਾ ਲਵੇ, ਅਸੀਂ ਰੋਟੀ ਘੱਟ ਖਾ ਲਾਂਗੇ। ਕਾਸ਼ ਜੇ ਇਹਨਾਂ ਲੀਡਰ ਸੋਚਣ ਲੱਗ ਪੈਣ, ਸਾਨੂੰ ਪੜ੍ਹਾਈ ਫਰੀ ਮਿਲਣ ਲੱਗ ਪਏ, ਸਾਨੂੰ ਦਵਾਈ ਫਰੀ ਮਿਲਣ ਲੱਗ ਪਏ, ਸਾਨੂੰ ਅੱਛਾ ਭੋਜਨ ਮਿਲਣ ਲੱਗ ਪਏ, ਤਾਂ ਇੱਥੇ ਹੀ ਸਵਰਗ ਆ, ਕਿਉਂਕਿ ਪੰਜਾਬ ਨਾਲੋਂ ਸੋਹਣੀ ਧਰਤੀ ਹੋਰ ਕਿਤੇ ਨਹੀਂ ਆ। ਲੀਡਰ ਥੋੜ੍ਹਾ ਸੋਚੋ ਯਾਰ, ਲੀਡਰੋ ਜੇ ਤੁਸੀਂ ਬਦਲਾਵ ਦੀ ਗੱਲ ਕਰਦੇ, ਜਿਹੜੇ ਪੁਰਾਣੇ ਸੀਗੇ ਉਹ ਤਾਂ ਬਹੁਤ ਲੁੱਟ ਕੇ ਲੈ ਗਏ, ਜਿਹੜੇ ਹੁਣੇ ਆ
जो बदलाव ले आने तो शायद ये धरती भी स्वर्ग बन जाए। बने रहना भी बत्ती नवा शहर अपने छोटी भी त्रेसूरी कैमरा परसन विजय को इजाजत दो। बहुत जल्दी फिर तो हाजिर होंगे। सत श्री अकाल।